सत श्री अकाल, मैं तुहाडे नाल सुखविंदर सिंह। मेरे नाल एडवोकेट सतबीर वालिया मौजूद ने। असीं गलबात करांगे पंजाब दे विच आम आदमी पार्टी जदों तो मुख्यमंत्री चरणजीत सिंह चन्नी नूं कांग्रेस वल्लों ऐलानिया गया, उस तों बाद आम आदमी पार्टी दे विच कुछ खलबली देखण नूं मिल रही है। अरविंद केजरीवाल हुणी भलके लुधियाणा दे विच इक वड्डी रैली करन आ रहे ने। उधरले पासे भगवंत मान हुणां दी चुप्पी जिहड़ी है, जां कह लो कि सियासत दे विचों गुमशुदगी जिहड़ी है, उह काफी रड़क रही है। कुंवर विजय प्रताप सिंह अपने तौर दे उत्ते सियासी अखाड़े नूं मघाउण दे विच लगे हुए ने, पर कुंवर साहब दे उत्ते भी कई तरह के सवाल उठते हैं बेअदबी वाले मसलों नूं लैके, गोलीकांड के मामलों नूं लैके, कि उन्हां दी जांच दे विच आखिरकार कुंवर विजय प्रताप उन्हां दी भूमिका किस तरह की रही, ते हुण अजकल जदों सियासी मैदान दे विच ने तां उत्थे किस तरह की भूमिका निभा रहे ने, इस सब दे उत्ते असीं गलबात करांगे। भगवंत मान हुणी एक तरह का जिवें मैं कहा कि शांति दे तरीके दे नाल चल रहे ने, कि चुप चपीते कोई ना कोई अंदर खाते कुछ ना कुछ नवा करन दी गल भी सामने आ रही है। देखो सब तो वड्डी गल है, भगवंत मान साहब ने जो मेहनत की पार्टी लई सब नूं पता है। जब भगवंत मान वर्गा चेहरा दरकिनार किया जा रहा है तो तुम सोचो कि आम जिहड़ा वर्कर है, आम जो वॉलंटियर है, उन्होंने हालात की होंगे, क्योंकि अज पंजाब ते हावी होया है दिल्ली। अरविंद केजरीवाल हो गया, चाहे उहदे बलूंगड़े जिहड़ा राघव चड्डा संदीप पाठक हो गए, यही पंजाब ते हावी ने। पंजाब नूं अपने तरीके ने चलाण की कोशिश करते, जबकि ना तो इन्हां नूं पंजाबी बोलनी आती, ना इन्हां नूं पंजाब ते पंजाबी दी कोई समझ हैगी है। सो यही एक वड्डा दुखांत जिहड़ा हैगा कि आम आदमी पार्टी नूं निघार बणदा जा रहा है। सो जिवें तुसीं दस्सिया भलके वी अरविंद केजरीवाल जी वड्डी रैली करन वास्ते आ रहे ने, खैर मैनूं इस आइडिया ने कि रैली करन आ रहे कि वैसे कोई गरंटी गरुंटी जी द्वारा फिर एक बार ड्रामेबाजी करन आ रहे ने। ते जे तां रैली करन आ रहे हैं तो फिर तो मैं साफ कहूंगा कि जो किसान जथेबंदियां ने कॉल दी सी कोई भी राजनीतिक पार्टी कोई रैली नहीं करूगी, इकट्ठ नहीं करूगा, जिन्हों की चाहे कांग्रेस है चाहे अकाली, उन्होंने बखूबी तरीके निभाया। तो हूँ तक कोई बड़ा इकट्ठ या रैली जी हैगी है पंजाब पद्धर से नहीं की, पर जो अरविंद केजरीवाल जी कर आ रहे तो साफ मंशा जाहिर होंगी कि जिम्मे किसानों के खिलाफ पहले ही आम आदमी पार्टी खड़ी है। तो अरविंद केजरीवाल भी जिम्मे चाहे आप एग्जाम्पल ले लीए 23 नवंबर 2020 एक जड़ा है ट्रेड एंड कमर्स खुली मंडी वाला कानून सब तो पहला दिल्ली ने पास किया, तीन काले कानून के कानून उस तो बाद किवें किसानों लेके झूठ बोलिया कि वह पता नहीं किन्नी मदद कर रहे पर की करते रहे, आप सारा पहला भी डिस्कस कर चुके हैं। सो यह हम देखने की गल है कि कलू वह किसानों के खिलाफ जाके कोई रैली कर आ रहे हैं या अपनिया गरंटियां कोई जिम्मे पहला गरंटी बंट के सके तो गरंटियां दिंदे दिंदे एक वड्डा झूठ भी बोल के सके कि दिल्ली किसानों की बिजली फ्री है, पर वह बाद च मेरी आरटीआई पता लगे कि बिजली के बिल किसानों के आ रहे हैं, उन्होंने मीटर लगे हुए हैं मोटर से उन्होंने बिल भरने पै रहे हैं या कोई उदा का कोई वड्डा झूठ बोलने वास्ते आ रहे हैं, तो हम कल ही पता लगेगा। बिल्कुल बिल्कुल वाली सब ये विचारे जो केजरीवाल साहब उन्होंने अकाल परसों कहा कि पंजाब दे विच भी पराली की समस्या का हल हो, असी तो कहने कटता डीकंपोजिंग करके साढ़े इतने देखो किसानों का असी उन्होंने सुन ली है, पंजाब सरकार को भी इदा करना चाहिए, बार बार इस तरह किसानों टारगेट करना। एक पास तो किसानों ने कहा कि असी पंजाब दे विच कोई भी रैली जी है कोई भी सियासी पार्टी अपने जिहड़ा शक्ति प्रदर्शन टाइप जां किसी भी ढंग नाल चोण प्रचार ना करे, दूजे बने जिवें तुसीं दस्सिया कि इह पंजाब आ रहे ने ते पराली वाला मसला जिहड़ा उह इहनां दे नाल नाल ही आउणा उत्थों दिल्लीओं, किद्दां किद्दां देखदे हो इस सब नूं? देखो मैं कहूंगा कि गिरगिट जिहड़ा हुंदा ना अपना कोड किला जिहनूं पंजाबी च कहिंदे आ, कोड किला वी रंग थोड़ा लेट बदलदा, केजरीवाल रंग बहुत छेती बदल जांदा। सो कित्थे हुण तक केजरीवाल चार सालां तक पंजाब दे किसानां नूं हरियाणा दे किसानां नूं कोसदा रिहा, उहनां नूं गालां कढदा रिहा कि पंजाब हरियाणे करके पराली च पराली का धुआं हुंदा है, एन जी टी नूं दिख के भी पंजाब दे हरियाणे दे थर्मल प्लांट बिजली दे बंद किए जाण, उह केजरीवाल करदा रहा, पर हुण इहदा अपना हित हैगा अपना मतलब हैगा, अपने मतलब वास्ते इह कुछ भी कर सकदा है। हुण जिवें डीकंपोज की गल की तुसीं वी गल की, केजरीवाल ने कहा जी दिल्ली असीं किसानां दा हल कढ लिया, असीं डीकंपोज पराली नूं करना शुरू कर दिया। मैं पुछना चाहुंदा हां वी थोड़े जिहे किसान ने दिल्ली च गिण के 49 पिंड ने जिहड़े देहाती पिंड ने दिल्ली के 49 पिंड ने, हुण उत्थे जिहड़ा थोड़े जिहे किसानों नूं बिजली फ्री नहीं दे सकिया उह फिर किसे पोलीटिकल ड्रामा कर रहा है। उस तो बाद 20,000 इन्हें कहा कि मैं जी जी कोई क्रॉप डैमेज होएगी कोई फसल
ਜਿਹੜੀ ਡੈਮੇਜ ਹੁੰਦੀ ਹੈ, ਕੋਈ ਹਾੜ ਆ ਗਿਆ, ਕੁਛ ਆ ਗਿਆ, ਤਾਂ 20,000 ਰੁਪਏ ਤੋਂ ਲੈ ਕੇ 50,000 ਰੁਪਏ ਤੱਕ ਪਰ ਏਕੜ ਦੇ ਹਿਸਾਬ ਨਾਲ ਮੈਂ ਉੱਥੇ ਦਊਂਗਾ। ਮੇਰੇ ਕੋਲ ਹੋਣਗੇ, ਕੱਲ੍ਹ ਵੀ RTI ਆਈ ਹੈ ਤੇ ਪਿਛਲੇ ਹਫ਼ਤੇ ਵੀ RTI ਦੀ ਰਿਪੋਰਟਾਂ ਆਈਆਂ ਨੇ, ਤੇ ਤਕਰੀਬਨ 6 ਜ਼ਿਲ੍ਹੇ ਦੀ ਰਿਪੋਰਟਾਂ ਮੇਰੇ ਕੋਲ ਆ ਚੁੱਕੀ ਹੈ ਦਿੱਲੀ ਦੇ, ਜਿਸ 'ਚ ਉਹਨਾਂ ਨੇ ਸਾਫ਼ ਕਹਿਤਾ ਸੀ ਕੋਈ ਮੁਆਵਜ਼ਾ ਨਹੀਂ ਦਿੱਤਾ ਕਿਸਾਨਾਂ ਨੂੰ। ਸੋ ਇਹ ਤਾਂ ਸਾਫ਼ ਨਜ਼ਰ ਆਉਂਦਾ ਹੈ ਕਿ ਕੇਜਰੀਵਾਲ ਇੱਕ, ਜਿਵੇਂ ਤੁਸੀਂ ਦੇਖਿਆ ਸੀ ਪਿੱਛੇ ਕੇਜਰੀਵਾਲ ਨੇ ਇੱਕ ਕਿਹਾ ਜੀ ਮੈਂ ਜੀ ਪੋਲਿਊਸ਼ਨ ਨੂੰ ਕੰਟਰੋਲ ਕਰਨ ਵਾਸਤੇ ਇੱਕ ਜਿਹੜਾ ਕਹਿੰਦੇ ਐਗਜ਼ੌਸਟ ਬਹੁਤ ਵੱਡਾ, ਮਤਲਬ ਹਿੰਦੁਸਤਾਨ ਦਾ ਸਭ ਤੋਂ ਪਹਿਲਾ ਐਗਜ਼ੌਸਟ ਜਿਹੜਾ ਦਿੱਲੀ 'ਚ ਲਾਇਆ ਗਿਆ, ਪਰ ਤੀਸਰੇ ਦਿਨ ਉਹਦੀ ਵੀਡੀਓ ਆ ਗਈ ਕਿ ਹਲੇ ਉਹਦੇ ਫਿਲਟਰ ਵੀ ਨਹੀਂ ਲੱਗੇ ਯਾਰ, ਬੰਦ ਪਿਆ ਉਹ, ਸਿਰਫ਼ ਇੱਕ ਰਾਜਨੀਤਿਕ ਡਰਾਮਾ ਕੇਜਰੀਵਾਲ ਨੇ ਕੀਤਾ। ਜਦਕਿ ਚੰਡੀਗੜ੍ਹ 'ਚ ਦੇਸ਼ ਦਾ ਸਭ ਤੋਂ ਪਹਿਲਾ ਜਿਹੜਾ ਆਪਣਾ ਵਾਟਰ ਏਅਰ ਪਿਊਰੀਫਾਈ ਜਿਹੜਾ 26 ਦੀ ਲਾਈਟਾਂ ਤੇ ਜਿਹੜੀਆਂ ਟਰਾਂਸਪੋਰਟ ਲਾਈਟਾਂ ਤੇ ਲੱਗਿਆ, ਚੰਡੀਗੜ੍ਹ ਸਭ ਤੋਂ ਪਹਿਲਾਂ ਦੇਸ਼ ਦਾ ਲੱਗਿਆ, ਦਿੱਲੀ 'ਚ ਜੇ ਲੱਗਿਆ ਹੋਊਗਾ ਦੂਏ ਨੰਬਰ ਤੇ ਲੱਗਿਆ ਹੋਊਗਾ, ਪਰ ਉਹ ਵੀ ਵਰਕਿੰਗ ਨਹੀਂ ਹੈਗਾ, ਉਹਦੀ ਵੀਡੀਓ ਵੀ ਆ ਚੁੱਕੀ ਹੈ। ਸੋ ਪ੍ਰੋਪੋਗੰਡਾ ਮਾਸਟਰ ਕੇਜਰੀਵਾਲ ਹੈਗਾ। ਸੋ ਜਿਹੜਾ 1.5 ਕਰੋੜ 3-3 ਮਹੀਨੇ 'ਚ ਜਾਂ ਆਪਾਂ ਕਹਿ ਦਈਏ 92-92 ਕਰੋੜ 92-93 ਕਰੋੜ 1-2 ਮਹੀਨੇ 'ਚ ਆਪਣੀ ਐਡਵਰਟਾਈਜਮੈਂਟ ਤੇ ਖਰਚਦਾ ਹੋਵੇ, ਤਾਂ ਇਹੋ ਜਿਹੇ ਛੁਰਲੀਆਂ ਜਿਹੜੀਆਂ, ਇਹੋ ਜਿਹੇ ਡਰਾਮੇ ਜਿਹੜੇ ਕੇਜਰੀਵਾਲ ਨੂੰ ਕਰਨੇ ਬਹੁਤ ਚੰਗੀ ਤਰ੍ਹਾਂ ਆਉਂਦੇ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਦਿੱਲੀ ਨਹੀਂ ਹੈਗਾ, ਪੰਜਾਬ ਹੈ, ਪੰਜਾਬ ਦੀ ਜਨਤਾ ਬਹੁਤ ਸਿਆਣੀ ਹੈ। ਸੋ ਕੱਲ੍ਹ ਦੇਖਦੇ ਕਿਹੜੇ ਹੁਣ ਮੁੱਦੇ ਲੈ ਕੇ ਆ ਰਿਹਾ, ਮੈਨੂੰ ਜੋ ਖ਼ਬਰ ਆਈ ਕਿ ਸ਼ਾਇਦ ਰੋਜ਼ਗਾਰ ਦਾ ਮੁੱਦਾ ਲੈ ਕੇ ਆ ਰਿਹਾ। ਮੈਂ ਤੁਹਾਡੇ ਸਾਹਮਣੇ ਇੱਕ ਦਰਸ਼ਕਾਂ ਨੂੰ ਤੁਹਾਡੇ ਨੂੰ ਦੱਸ ਦੇਣਾ ਚਾਹੁੰਦਾ ਹੈ ਕਿ ਕੇਜਰੀਵਾਲ ਨੇ ਉੱਤਰਾਖੰਡ 'ਚ ਵੀ ਰੋਜ਼ਗਾਰ ਦਾ ਰੌਲਾ ਪਾਇਆ, ਯੂਪੀ ਦਾ ਖੇ ਡਰ ਦਾ ਮਾਰਾ ਬਾੜੀ ਨਹੀਂ ਰਿਹਾ, ਪਤਾ ਨਹੀਂ ਕਿਉਂ ਨਹੀਂ ਜਾ ਰਿਹਾ ਯੂਪੀ। ਉੱਥੇ 100 ਸੀਟਾਂ ਵੀ ਜਿਹੜੀਆਂ ਡਿਕਲੇਅਰ ਹੋ ਚੁੱਕੀਆਂ ਨੇ, ਕੈਂਡੀਡੇਟ ਡਿਕਲੇਅਰ ਕਰਤੇ ਉੱਥੇ, ਬਾਕੀ ਗਰੰਟੀਆਂ ਦਿੰਦਾ ਫਿਰਦਾ ਯੂਪੀ 'ਚ, ਵਾਅਦਾ ਕੀਤਾ ਹੈ, ਪਰ ਕੇਜਰੀਵਾਲ ਅੱਜ ਤੱਕ ਯੂਪੀ ਨਹੀਂ ਗਿਆ। ਉੱਥੇ ਮਨੀਸ਼ ਸਿਸੋਦੀਆ ਜਾ ਰਿਹਾ, ਪਤਾ ਨਹੀਂ ਜਾਂ ਤਾਂ ਡਰ ਹੈ ਜਾਂ ਫਿਰ ਬੀਜੇਪੀ ਨਾਲ ਜਿਹੜੀ ਸਾਂਝ ਹੈ ਕਿਤੇ ਬੀਜੇਪੀ ਨੂੰ ਵੱਧ ਨੁਕਸਾਨ ਨਾ ਯੂਪੀ 'ਚ, ਤਾਂ ਕੇਜਰੀਵਾਲ ਯੂਪੀ 'ਚ ਵੜ ਨਹੀਂ ਰਿਹਾ। ਤੇ ਤੁਸੀਂ ਵੀ ਕੱਲ੍ਹ ਜੇ ਆਏਗਾ ਤੇ ਸਵਾਲ ਜ਼ਰੂਰ ਪੁੱਛੋ ਕੇਜਰੀਵਾਲ ਨੂੰ, ਭਾਈ ਤੂੰ ਯੂਪੀ 'ਚ ਕਿਉਂ ਨਹੀਂ ਜਾ ਰਿਹਾ, ਸਾਰੇ ਪਾਸੇ ਤਾਂ ਰੌਲਾ ਪਾ ਰਿਹਾ। ਹੁਣ ਮੈਂ ਦੱਸ ਦਿੰਦਾ ਰੋਜ਼ਗਾਰ ਜਿਹੜਾ ਵਾਰ ਵਾਰ ਰੋਜ਼ਗਾਰ ਦੀ ਗੱਲਾਂ ਕਰ ਰਿਹਾ, ਮੈਂ ਜੀ ਅਨਇੰਪਲਾਈਮੈਂਟ ਭੱਤਾ ਦਊਂਗਾ, ਮੈਂ ਜੀ 2 ਲੱਖ ਨੌਕਰੀ ਦੇ ਦੂੰਗਾ ਜੀ, ਆਹ ਇੱਕ ਹੈਗਾ ਕੇਜਰੀਵਾਲ ਨੇ 2020 ਦੇ ਇਲੈਕਸ਼ਨ 'ਚ ਆਪਣਾ ਰਿਪੋਰਟ ਕਾਰਡ ਦਿੱਲੀ ਜਨਤਾ ਨੂੰ ਦਿਖਾਇਆ ਸੀਗਾ, ਤੇ ਇਹ ਰਿਪੋਰਟ ਕਾਰਡ ਦੇ ਵਿੱਚ, ਇਹ ਰਿਪੋਰਟ ਕਾਰਡ ਹੈ ਪੂਰਾ, ਤੇ ਪੂਰੇ ਰਿਪੋਰਟ ਕਾਰਡ 'ਚ ਜਿਹੜੇ ਹੈਗੇ ਤਕਰੀਬਨ 1, 2, 3, 4, 10 ਬਿੰਦੂ ਹੈ, 10 ਬਿੰਦੂਆਂ ਦੇ ਕੇਜਰੀਵਾਲ ਨੇ ਗੱਲ ਕੀਤੀ ਸੀਗੀ ਆਪਣਾ ਰਿਪੋਰਟ ਕਾਰਡ, ਮੈਂ ਕੀ ਕੰਮ ਕੀਤੇ ਜਨਤਾ ਨੂੰ ਦੱਸਿਆ, ਇਸ 'ਚ ਰੋਜ਼ਗਾਰ ਸ਼ਬਦ ਵੀ ਨਹੀਂ ਲਿਖਿਆ ਹੋਇਆ। ਰੋਜ਼ਗਾਰ ਮੁੱਦਾ ਤਾਂ ਬੜੀ ਦੂਰ ਦੀ ਗੱਲ ਹੈ, ਰੋਜ਼ਗਾਰ ਸ਼ਬਦ ਵੀ ਨਹੀਂ ਲਿਖਿਆ ਹੋਇਆ। ਕਿਉਂ? ਕਿਉਂਕਿ ਦਿੱਲੀ ਵਿੱਚ ਸਰਕਾਰੀ ਨੌਕਰੀ ਕੇਜਰੀਵਾਲ ਦੇਣ 'ਚ ਅਸਫਲ ਰਿਹਾ। ਮੇਰੇ ਕੋਲ RTI ਪੰਜਾਂ ਭਾਗੀ ਖੁਲਾਸਾ ਕਰਾਂਗੇ ਕਿ ਹੁਣ ਕੱਲ੍ਹ ਕੇਜਰੀਵਾਲ ਸਾਹਿਬ ਆਉਂਦੇ ਆ ਤਾਂ ਪੁੱਛਿਓ ਜ਼ਰੂਰ ਕਿ ਭਾਈ ਤੂੰ ਦਿੱਲੀ 'ਚ ਕਿੰਨੀ ਸਰਕਾਰੀ ਨੌਕਰੀ ਲਈ ਆ, ਤੇਰੇ ਸਰਕਾਰੀ ਸਕੂਲਾਂ 'ਚ ਕਿੰਨੇ ਸਰਕਾਰੀ ਟੀਚਰ ਕੰਮ ਕਰ ਰਹੇ ਆ। ਤੁਸੀਂ ਸੁਣ ਕੇ ਹੈਰਾਨ ਰਹੋਗੇ, 3 ਸਰਕਾਰੀ ਟੀਚਰ ਜੇ ਆਪਾਂ ਆਂਕੜੇ ਨੂੰ ਕੈਲਕੂਲੇਟ ਕਰੀਏ, 3 ਸਰਕਾਰੀ ਟੀਚਰ ਜਿਹੜੇ ਹੈਗੇ ਆ 1 ਸਕੂਲ 'ਚ ਕੰਮ ਕਰ ਰਹੇ, ਬਾਕੀ ਸਾਰੇ ਕੰਟਰੈਕਟ ਬੇਸ ਨੇ। 20,000 ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ ਕੇਜਰੀਵਾਲ ਨੇ ਸਰਕਾਰੀ ਨੌਕਰੀਆਂ, ਉਹਨਾਂ 'ਚੋਂ ਕਿੰਨੀ ਨੌਕਰੀਆਂ ਦਿੱਤੀਆਂ? ਸੋ ਜਿੱਥੇ ਆਪਣੇ ਆਪ ਨੂੰ ਸਰਪਲਸ ਬਜਟ ਦੀ ਗੱਲਾਂ ਕਰਦਾ, ਪ੍ਰੋਫਿਟੇਬਲ ਸਟੇਟ ਦੀ ਗੱਲ ਕਰਦਾ ਦਿੱਲੀ ਦੀ, ਉੱਥੇ ਤਾਂ ਇੱਕ ਵੀ ਨੌਕਰੀ ਨਹੀਂ ਦੇ ਸਕਿਆ, ਪਰ ਹੋਰ ਸੂਬਿਆਂ ਜਾ ਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਿਹਾ, ਲੋਕਾਂ ਨੂੰ ਗੱਪਾਂ ਜਿਹੜੀਆਂ ਛੱਡਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਪਤਾ ਨਹੀਂ ਕਿੰਨਾ ਕੁ ਰੋਜ਼ਗਾਰ ਜਿਹੜਾ ਪੈਦਾ ਕਰ ਦੂੰਗਾ। ਸੋ ਜਿਹੜਾ 7 ਸਾਲਾਂ 'ਚ ਆਪਣੇ ਦਿੱਲੀ 'ਚ ਰੋਜ਼ਗਾਰ ਪੈਦਾ ਨਹੀਂ ਕਰ ਸਕਦਾ, ਉਹ ਬਾਕੀ ਸੂਬੇ 'ਚ ਰੋਜ਼ਗਾਰ ਪੈਦਾ ਕਰਨ ਦੀ ਗੱਲ ਕਰ ਰਿਹਾ, ਸਿਰਫ ਰਾਜਨੀਤਿਕ ਸਟੰਟ ਹੈ, ਇਲੈਕਸ਼ਨ ਸਟੰਟ ਹੈ। ਬਿਲਕੁਲ ਬਿਲਕੁਲ, ਪਿਛਲੇ ਦਿਨਾਂ ਦੇ ਵਿੱਚ ਅਸੀਂ ਵੀ ਸੁਣਿਆ ਕਿ ਗੋਆ ਦੇ ਵਿੱਚ ਜਾ ਕੇ ਵੀ ਇਹਨਾਂ ਨੇ ਉਹੀ ਵਾਅਦੇ ਜਿਵੇਂ ਦੇ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਪ੍ਰਸ਼ਾਂਤ ਕਿਸ਼ੋਰ ਨਾਲ ਮਿਲ ਕੇ ਕੀਤੇ ਕਿ ਘਰ ਘਰ ਨੌਕਰੀ, ਰੁਜ਼ਗਾਰ, ਹੋਰ ਗੱਲਾਂ ਕਿ ਅਸੀਂ ਪੰਜਾਬੀਆਂ ਦੀ ਜਿਹੜੀ ਇੱਥੇ ਵੱਧ ਨੌਕਰੀਆਂ ਦੇ ਵਿੱਚ ਸ਼ਮੂਲੀਅਤ ਅਸੀਂ ਕਰ ਦਾਂਗੇ, ਉਹੀ ਮੁਫ਼ਤ ਬਿਜਲੀ ਵਾਲੀਆਂ ਕਹਾਣੀਆਂ ਸਾਰੀਆਂ, ਇਹ ਸਾਰਾ ਕੁਝ ਉੱਥੇ ਪਾਏ ਕਿੱਦਾਂ, ਮਤਲਬ ਕਿ ਜੇ ਸਾਰਾ ਕੁਝ ਏਦਾਂ ਹੀ ਕਰਨਾ ਤੇ ਫਿਰ ਵੱਖਰੀ ਪਾਰਟੀ, ਆਮ ਲੋਕਾਂ ਦੀ ਪਾਰਟੀ, ਵੱਖਰੀ ਸਿਆਸਤ, ਫਿਰ ਕਿੱਥੇ ਝਲਕਦੀ ਹੈ ਇਹਨਾਂ ਦੇ ਵਿੱਚ? ਦੇਖੋ, ਸਭ ਤੋਂ ਅਹਿਮ ਮੁੱਦਾ ਹੈ, ਮੈਂ ਕੋਈ ਕਾਂਗਰਸ ਦਾ ਸਪੋਰਟਰ ਨਹੀਂ ਹੈਗਾ, ਪਰ ਜੋ ਨਵੇਂ ਮੁੱਖ ਮੰਤਰੀ ਚੰਨੀ ਸਾਹਿਬ ਬਣੇ ਨੇ ਸਾਡੇ ਹਲਕਾ ਖਰੜ ਤੋਂ ਨੇ, ਬੇਸਿਕਲੀ ਮੈਂ ਉਹਨਾਂ ਨੂੰ, ਉਹਨਾਂ ਦਾ ਕਿਆ ਕਹਿੰਦੇ, ਉਹਨਾਂ ਨੂੰ ਇੱਕ ਤਰ੍ਹਾਂ ਦੇ ਵਧਾਈ ਵੀ ਦਿੰਦਾ ਮੁੱਖ ਮੰਤਰੀ ਬਣਨ ਦੇ, ਕਿਉਂਕਿ ਸਾਡਾ ਹਰੇਕ ਪੰਜਾਬ ਦੇ ਜਿਹੜਾ ਬਸ਼ਿੰਦਾ ਉਹਦਾ ਫਰਜ਼ ਹੈ, ਕਿਸੇ ਵੀ ਰਾਜਨੀਤਿਕ ਪਾਰਟੀ ਤੋਂ ਕੋਈ ਮੁੱਖ ਮੰਤਰੀ ਬਣੇ ਤਾਂ ਉਹਨੂੰ ਵਧਾਈ ਦੇਣੀ ਚਾਹੀਦੀ ਜ਼ਰੂਰ ਹੈ, ਕਿਉਂਕਿ ਪੰਜਾਬ ਦੇ ਸੂਬੇ ਦੀ ਬਾਗਡੋਰ ਮੁੱਖ ਮੰਤਰੀ ਦੇ ਹੱਥ ਹੁੰਦੀ, ਉਹ ਸਾਡਾ ਸੂਬੇ ਦਾ ਜਿਹੜਾ ਹੈੱਡ ਮੁਖੀ ਹੁੰਦਾ ਉਹ। ਸੋ ਚੰਨੀ ਸਾਹਿਬ ਨੇ ਬੜੀ ਵਧੀਆ ਗੱਲ ਕਹੀ, ਉਹ ਕਹਿੰਦੇ ਜੀ ਵੀ ਫ੍ਰੀ ਚੀਜ਼ਾਂ ਦੇਣ ਦੀ ਵਧੀਆ ਤੁਸੀਂ ਰੋਜ਼ਗਾਰ ਦੇ ਦਿਓ, ਤਾਂ ਲੋਕੀ ਆਪੇ ਜਿਹੜਾ ਆਪਣਾ ਢਿੱਡ ਵੀ ਭਰ ਲੈਣਗੇ ਤੇ ਆਪਣੇ ਕੰਮ ਵੀ ਚਲਾ ਲੈਣਗੇ। ਸੋ ਤੁਸੀਂ ਹੈਲਥ ਦੀ ਗੱਲ ਕਹਿੰਦੇ ਹੋ, ਅਸੀਂ ਹੈਲਥ ਫ੍ਰੀ ਕਰ ਦਾਂਗੇ, ਅਸੀਂ ਬਿਜਲੀ ਫ੍ਰੀ ਕਰ ਦੇ, ਫਲਾਣਾ ਫ੍ਰੀ ਕਰ ਦਾਂਗੇ, ਜਿਹੜੀ ਚੀਜ਼ਾਂ ਤੁਸੀਂ ਜ਼ਰੂਰਤ ਹੈ ਲੋਕਾਂ ਨੂੰ, ਮਤਲਬ ਉਹਦਾ ਤੁਸੀਂ ਇੱਕ ਤਰ੍ਹਾਂ ਦਾ ਲੋਕਾਂ ਨੂੰ ਇੱਕ ਤਰ੍ਹਾਂ ਦੇ ਭਿਖਾਰੀ ਬਣਾ ਰਹੇ ਹੋ ਨਾ ਫ੍ਰੀ ਫ੍ਰੀ ਕਰਕੇ, ਦਾ ਜੇ ਤੁਸੀਂ ਲੋਕਾਂ ਨੂੰ ਰੋਜ਼ਗਾਰ ਹੀ ਦੇ ਦਿਓ, ਜੇ ਰੋਜ਼ਗਾਰੀ ਦੇ ਦੋਗੇ ਤੁਹਾਨੂੰ ਫ੍ਰੀ ਦੇਣ ਦੀ ਲੋੜ ਨਹੀਂ ਪੈਣੀ, ਲੋਕਾਂ ਨੇ ਜੋ ਪੈਸਾ ਤੁਹਾਨੂੰ ਤਨਖਾਹ ਹੋਊਗੀ, ਤਨਖਾਹ ਤੋਂ ਆਪੇ ਉਹ ਜਿਹੜੀ ਉਹ ਚੀਜ਼ਾਂ ਜਿਹੜੀਆਂ ਆਪਣੇ ਆਪ ਜਿਹੜੀਆਂ
ਰੋਜ਼ਗਾਰ ਦੇ ਮੁੱਦੇ ਚ ਕੰਪਲੀਟਲੀ ਫੇਲ ਰਹੀ ਆਮ ਆਦਮੀ ਪਾਰਟੀ ਫ੍ਰੀ ਵਾਲੇ ਫੰਡੇ ਨੂੰ ਲਈ ਫਿਰਦੀ ਹੈ। ਸੋ ਮੈਨੂੰ ਲੱਗਦਾ ਪੰਜਾਬ ਚ ਇਹਨੇ ਦਾਲ ਗੜਨੀ ਨੇ, ਬਹੁਤ ਬੜੇ ਸਮਝਦਾਰ ਤੇ ਸੂਝਵਾਨ ਨੇ, ਕਿਉਂਕਿ ਅੱਜ ਸਾਡਾ ਕਿਸਾਨ ਦਿੱਲੀ ਦੀ ਮਰੂਹਾਂ ਤੇ ਦਿੱਲੀ ਨਾਲ ਲੜ ਰਿਹਾ ਹੈ ਤੇ ਪੰਜਾਬ ਹੈ ਕਿ ਮੈਂ ਝੱਲ ਲੂਗਾ ਕਿ ਦਿੱਲੀ ਵਾਲੇ ਆ ਕੇ ਪੰਜਾਬ ਦੱਬ ਦੇ। ਪਰ ਇਹ ਸਾਰਾ ਕੁਛ ਸ਼ਾਇਦ ਭਗਵੰਤ ਮਾਨ ਉਹਨਾਂ ਨੂੰ ਵੀ ਦਿਖਦਾ ਹੋਣਾ, ਜਿਵੇਂ ਤੁਸੀਂ ਕਿਹਾ ਪ੍ਰੋਪੇਗੰਡਾ ਕਰ ਰਹੇ ਨੇ, ਲੋਕਾਂ ਨੂੰ ਗਰੰਟੀਆਂ ਦੇ ਰਹੇ ਨੇ ਸਾਰਾ ਕੁਛ, ਜਦ ਖਜ਼ਾਨੇ ਦੇ ਵਿੱਚ ਕੁਝ ਹੈ ਨਹੀਂ ਪੰਜਾਬ ਦੇ, ਪਰ ਏਦਾਂ ਦੀਆਂ ਗਰੰਟੀਆਂ ਦੇਣਾ ਤੇ ਭਗਵੰਤ ਮਾਨ ਚੁੱਪ ਕਿਉਂ ਨੇ? ਕਾਰਨ ਕੀ ਹੈ? ਕੀ ਸਿਰਫ ਨਿਸ਼ਾਨਾ ਕੁਰਸੀ ਤੱਕ ਹੈ ਕਿ ਜੇ ਕੁਰਸੀ ਮਿਲ ਗਈ ਤਾਂ ਕੇਜਰੀਵਾਲ ਬਹੁਤ ਵਧੀਆ ਆ, ਜੇ ਕੁਰਸੀ ਨਾ ਮਿਲੀ ਮੁੱਖ ਮੰਤਰੀ ਦੀ ਤਾਂ ਕੇਜਰੀਵਾਲ ਨੂੰ ਭੰਡਣ ਦੇ ਲਈ ਜਾਂ ਕੇਜਰੀਵਾਲ ਪਾਰਟੀ ਚੋਂ ਬਾਹਰ ਆਉਣ ਦੇ ਲਈ ਭਗਵੰਤ ਮਾਨ ਹੋਣੀ ਤਿਆਰ ਰਹਿਣਗੇ? ਇਹਨੂੰ ਕਿੱਦਾਂ ਦੇਖਦੇ ਹੋ? ਕਿ ਮਾਨ ਸਾਹਿਬ ਨੂੰ ਬੋਲਣਾ ਚਾਹੀਦਾ ਜਦੋਂ ਲੋਕ ਉਮੀਦ ਕਰਦੇ ਨੇ? ਦੇਖੋ ਭਗਵੰਤ ਮਾਨ ਸਾਹਿਬ ਦਾ ਇਸ ਟਾਈਮ ਜਿੰਨਾ ਵੀ ਸਪੋਰਟਰ ਨੇ ਉਹ ਸਾਰੇ ਡਟ ਕੇ ਮੈਦਾਨ ਚ ਖੜੇ ਨੇ ਭਗਵੰਤ ਮਾਨ ਸਾਹਿਬ ਨੂੰ ਸੀਐਮ ਬਣਾਉਣ ਵਾਸਤੇ, ਵੀ ਉਹਨਾਂ ਨੂੰ ਸੀਐਮ ਘੋਸ਼ਿਤ ਕੀਤਾ ਜਾਵੇ। ਪਰ ਅਫਸੋਸ ਦੀ ਗੱਲ ਹੈ ਕਿ ਭਗਵੰਤ ਮਾਨ ਪਤਾ ਨੇ ਕਿਉਂ, ਮੈਂ ਸੋਰੀ ਟੂ ਯੂਜ਼ ਵਰਡ, ਖੁੱਡ ਚ ਵੜਿਆ ਹੋਇਆ, ਉਹ ਖੁੱਡ ਚੋਂ ਨਿਕਲ ਨਹੀਂ ਰਿਹਾ। ਪਰ ਬਾਰ ਬਾਰ ਲਿਫਟਾਂ, ਕੱਲ ਵੀ ਇੱਕ ਲਿਫਟ ਆਈ ਹੈ, ਪਿਛਲੇ 15 ਦਿਨਾਂ ਚ 3-4 ਲਿਫਟਾਂ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਦੀਆਂ ਆ ਚੁੱਕੀਆਂ, ਜਿਸ ਭਗਵੰਤ ਮਾਨ ਦੇ ਸਾਈਨ ਵੀ ਨੇ। ਸੋ ਮੈਂ ਤਾਂ ਓਪਨਲੀ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਵੀ ਇਹ ਜਾਂ ਤਾਂ ਐਡਮਿਟ ਕਰ ਜਾਂ ਡਿਨਾਈ ਕਰ, ਜਾਂ ਤਾਂ ਇਹ ਮੰਨ ਕੇ ਚੱਲ ਕਿ ਅਰਵਿੰਦ ਕੇਜਰੀਵਾਲ ਦੇ ਜਿਹੜਾ ਦਿੱਲੀ ਟੀਮ ਹੈ ਉਹ ਥੱਲੇ ਇਲਾਕੇ ਤੋਂ ਚੱਲ ਰਿਹਾ, ਜਾਂ ਫਿਰ ਕੱਲ ਨੂੰ ਜੇ ਤੂੰ ਆਮ ਆਦਮੀ ਪਾਰਟੀ ਦੇ ਖਿਲਾਫ਼ ਬੋਲਿਆ ਇਹਦਾ ਮਤਲਬ ਇਹ ਹੈ ਕਿ ਤੂੰ, ਤੇਰੀ ਸਿਰਫ਼ ਲੜਾਈ ਕੁਰਸੀ ਤੱਕ ਸੀਗੀ। ਸੋ ਜੇ ਬਗਾਵਤ ਕਰਨੀ ਹੈ, ਪੰਜਾਬੀਆਂ ਤੇ ਤਾਂ ਖੂਨ 'ਚ ਬਗਾਵਤ ਹੈ, ਪੰਜਾਬੀ ਜਦ ਵੀ ਬਗਾਵਤ ਕਰਦੇ ਆ ਖੁੱਲ੍ਹ ਕੇ ਕਰਦੇ ਆ, ਸਾਹਮਣੇ ਵਾਲੇ ਨੂੰ ਓਪਨ ਚੈਲੰਜ ਕਰਕੇ ਕਰਦੇ ਆ। ਜੇ ਬਗਾਵਤ ਕਰਨੀ ਹੈ ਤਾਂ ਦਮ ਰੱਖ, ਜਾਂ ਤੇਰੇ ਸਪੋਰਟਰ ਬਗਾਵਤ ਕਰ ਰਹੇ ਨੇ ਸੋਸ਼ਲ ਮੀਡੀਆ ਤੇ, ਲੇਕਿਨ ਹਰ ਪਲੇਟਫਾਰਮ 'ਤੇ ਤੇਰੇ ਸਪੋਰਟਰ ਫਰੰਟ ਤੇ ਖੜੇ ਕੇਜਰੀਵਾਲ ਨਾਲ 1-to-1 ਹੋਏ ਹੋਏ ਨੇ, ਕੇਜਰੀਵਾਲ ਵਰਸਿਸ ਭਗਵੰਤ ਮਾਨ ਕੀਤਾ ਉਹਨਾਂ ਨੇ, ਤਾਂ ਫਿਰ ਤੂੰ ਡਰਦਾ ਕਿਉਂ ਹੈ? ਇਹਦਾ ਮਤਲਬ ਤੁਹਾਨੂੰ ਡਰ ਹੈ ਕਿਤੇ ਨਾ ਕਿਤੇ ਵੀ ਸ਼ਾਇਦ ਮੇਰੀ ਕੁਰਸੀ ਜੇ ਕਿਤੇ ਮਿਲਦੀ ਹੋਵੇ ਨਾ ਮਿਲੇ ਤੋ ਵੀ ਕਿਤੇ ਮੈਂ ਕੁਰਸੀ ਤੋਂ ਖੁੰਝ ਨਾ ਜਾਵਾਂ, ਸ਼ਾਇਦ ਉਹ ਡਰ ਭਗਵੰਤ ਮਾਨ ਨੂੰ ਸਤਾ ਰਿਹਾ। ਮੈਂ ਫਿਰ ਇੱਕ ਵਾਰੀ ਕਹਿਣਾ ਚਾਹੁੰਦਾ, ਪਹਿਲਾਂ ਹੀ ਮੈਂ ਕਹਿੰਦਾ ਰਿਹਾ, ਜੇ ਭਗਵੰਤ ਮਾਨ ਹੁਣ ਨਾ ਬਾਹਰ ਨਿਕਲਿਆ, ਹੁਣ ਨਾ ਆਪਣੇ ਸਪੋਰਟਰ ਨਾਲ ਖੜਿਆ, ਤੇ ਕੱਲ ਨੂੰ ਫਿਰ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੋਣਾ, ਫਿਰ ਲੋਕਾਂ 'ਚ ਇਹੀ ਗੱਲ ਜਾਊਗੀ, ਭਗਵੰਤ ਮਾਨ ਫਿਰ ਕੁਰਸੀ ਪਿੱਛੇ ਭੱਜਿਆ ਫਿਰਦਾ ਤੇ ਕੁਰਸੀ ਤੋਂ ਇਲਾਵਾ ਉਹਨੂੰ ਪੰਜਾਬ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹਨੂੰ ਸਿਰਫ ਕੁਰਸੀ ਤੋਂ ਲੈਣਾ ਦੇਣਾ, ਤਾਂ ਲੋਕੀ ਕੱਲ੍ਹ ਇਹੀ ਸਮਝਣਗੇ, ਫਿਰ ਉਹਦਾ ਕੋਈ ਫਾਇਦਾ ਨਹੀਂ। ਹੁਣ ਆਮ ਆਦਮੀ ਪਾਰਟੀ ਚਾਹੁੰਦੀ ਵੀ ਇਹੀ ਹੈ ਵੀ ਉਹਨੂੰ ਇੱਕ ਪਾਸੇ ਪੜੋਸ ਕੇ ਰੱਖੇ ਤਾਂ ਕਿ ਉਹ ਬੋਲੇ ਨਾ ਕੁਛ, ਤੇ ਦੂਜੇ ਪਾਸੇ ਐਨ ਮੌਕੇ ਤੇ ਜਦੋਂ ਉਹਨੂੰ ਸਾਈਡ ਤੇ ਲਾਵੇ ਤਾਂ ਫਿਰ ਉਹ ਬੋਲਣ ਜੋਗਾ ਨਾ ਰਹੇ। ਬਿਲਕੁਲ, ਕਿਤੇ ਨਾ ਹੋਵੇ ਕਿ ਹਸ਼ਰ ਜਿਹੜਾ ਆ ਸਿਆਸੀ ਕਤਲ ਵਰਗਾ ਹੋਵੇ, ਪਰ ਇਹਦੇ ਵਿੱਚ ਕਿਤੇ ਇਹ ਤਾਂ ਨਹੀਂ ਕਿ ਕੇਜਰੀਵਾਲ ਸਾਹਿਬ ਜਿਵੇਂ ਕਾਂਗਰਸ ਨੇ ਕੀਤਾ ਕਿ ਅਨੁਸੂਚਿਤ ਜਾਤੀ ਦੇ ਵਿੱਚੋਂ ਲਿਆ ਕੇ ਚਰਨਜੀਤ ਸਿੰਘ ਚੰਨੀ ਹੋਣਾ ਨੂੰ ਬਣਾਇਆ, ਤੇ ਇਧਰਲੇ ਪਾਸੇ ਇਹ ਵੀ ਪਾਰਟੀ ਕਹਿੰਦੀ ਹੋਵੇ ਕਿਉਂਕਿ ਹਰਪਾਲ ਚੀਮਾ ਹੋਰੀ ਬੈਠੇ ਨੇ, ਹੋਰ ਵੱਡੇ ਦਿੱਗਜ ਬੈਠੇ ਨੇ, ਕਿ ਉਹਨਾਂ ਨੂੰ ਲਿਆ ਕੇ ਅਸੀਂ ਵੀ ਉਸੇ ਤਰੀਕੇ ਦੀ ਸਿਆਸਤ ਕਰੀਏ ਜਿਵੇਂ ਦੀ ਬਾਕੀ ਪਾਰਟੀਆਂ ਕਰ ਰਹੀਆਂ, ਜਿਵੇਂ ਦੀ ਬੀਜੇਪੀ ਕਰਦੀ ਹੈ ਜਾਂ ਕਾਂਗਰਸ ਕਰ ਰਹੀ ਹੈ, ਅਸੀਂ ਵੀ ਉਸ ਪਾਸੇ ਨੂੰ ਉਹੀ ਮਖੌਟਾ ਜਿਹੜਾ ਲਾ ਕੇ ਆਪਣਾ ਇਸ ਪਾਸੇ ਆ ਜਾਈਏ। ਦੇਖੋ ਜੇ ਕੇਜਰੀਵਾਲ ਇਹ ਕਰਨਾ ਚਾਹੁੰਦਾ ਹੈ ਤਾਂ ਮੇਰੇ ਹਿਸਾਬ ਨਾਲ ਕੇਜਰੀਵਾਲ ਨੂੰ ਘੱਟੋ ਘੱਟ, ਚਲੋ ਮੁੱਖ ਮੰਤਰੀ ਤਾਂ ਉਹਦੇ ਮਨ 'ਚ ਲਾਲਚ ਹੈ, ਤਾਂ ਹੀ ਨੈਸ਼ਨਲ ਕਨਵੀਨਰ ਵੀ ਆਪ ਹੈ ਤੇ ਮੁੱਖ ਮੰਤਰੀ ਵੀ ਆਪ ਹੈ, ਤੇ ਪਿਛਲੇ 5 ਸਾਲ ਵਾਸਤੇ ਆਪਣੇ ਆਪ ਨੂੰ ਥੋਪ ਵੀ ਲਿੱਤਾ ਉਹਨੇ ਨੈਸ਼ਨਲ ਕਨਵੀਨਰ। ਜੇ ਵਾਕਈ ਕੇਜਰੀਵਾਲ ਇਹ ਮੈਸੇਜ ਸਮਾਜ 'ਚ ਦੇਣਾ ਚਾਹੁੰਦਾ ਹੈ, ਫਿਰ ਮਨੀਸ਼ ਸਿਸੋਦੀਆ ਨੂੰ ਉਪ ਮੁੱਖ ਮੰਤਰੀ ਉਤਾਰ ਕੇ ਉੱਥੇ ਸਾਡਾ ਜਿਹੜਾ ਐਸੀ ਭਾਈਚਾਰਾ ਹੈ ਉੱਥੇ ਕਿਸੇ ਨੂੰ ਅਪੁਆਇੰਟ ਕਰ ਦੇ, ਤੇ ਪਹਿਲਾਂ ਦਿੱਲੀ 'ਚ ਐਗਜ਼ਾਮਪਲ ਸੈੱਟ ਕਰੇ ਨਾ। ਹੁਣ ਰੋਜ਼ਗਾਰ ਨੂੰ ਲੈ ਕੇ ਪੰਜਾਬ ਉੱਤਰਾਖੰਡ ਖੱਬੇ ਸੱਜੇ ਲੱਡੂ ਵੰਡਦਾ ਫਿਰ ਰਿਹਾ, ਪਰ ਦਿੱਲੀ ਵਿੱਚ ਉਹ ਚੀਜ਼ਾਂ ਇੰਪਲੀਮੈਂਟ ਨਹੀਂ ਹੈਗੀਆਂ। ਬਿਜਲੀ ਨੂੰ ਲੈ ਕੇ ਉੱਥੇ ਦਿੱਲੀ 'ਚ 200 ਯੂਨਿਟ ਫਰੀ ਹੈ, ਇੱਥੇ ਬਾਕੀ ਜਗ੍ਹਾ 300 ਯੂਨਿਟ ਵੰਡਦਾ ਫਿਰਦਾ। ਸੋ ਇਹ ਜਿਹੜੀਆਂ ਗੱਲਾਂ, ਉੱਥੇ ਕਿਸਾਨਾਂ ਲਈ ਬਿਜਲੀ ਫਰੀ ਨਹੀਂ ਹੈਗੀ, ਇੱਥੇ ਫਰੀ ਦਾ ਲਾਰਾ ਲਾਉਂਦਾ ਫਿਰਦਾ। ਸੋ ਉਹ ਪਹਿਲਾਂ ਮੈਂ ਜੇ ਕੋਈ ਗੱਲ ਕਹਾਂ, ਪਹਿਲਾਂ ਆਪਣੇ ਆਪ 'ਤੇ ਇੰਪਲੀਮੈਂਟ ਮੈਨੂੰ ਕਰਨੀ ਚਾਹੀਦੀ, ਫਿਰ ਮੈਂ ਲੋਕਾਂ ਨੂੰ ਸਲਾਹ ਦੇਵਾਂ। ਤੇ ਇਹ ਲੋਕਾਂ ਨੂੰ ਸਲਾਹ ਤਾਂ ਦੇ ਰਿਹਾ ਪਰ ਆਪਣੇ ਆਪ 'ਤੇ ਇੰਪਲੀਮੈਂਟ ਨਹੀਂ ਕਰ ਰਿਹਾ। ਜੇ ਵਾਕਈ ਅਰਵਿੰਦ ਕੇਜਰੀਵਾਲ ਜੇ ਇਹੋ ਜਿਹਾ ਕੋਈ, ਮੈਂ ਇਹਨੂੰ ਡਰਾਮਾ ਹੀ ਕਹੂੰਗਾ ਫਿਰ, ਜੇ ਐਕਚੁਅਲ 'ਚ ਨਹੀਂ ਕਰੇਗਾ ਵੀ ਜੇ ਇਹੋ ਜਿਹਾ ਕੋਈ ਡਰਾਮਾ ਕਰਨਾ ਚਾਹੁੰਦਾ ਹੀ ਹੈ, ਤਾਂ ਫਿਰ ਪਹਿਲਾਂ ਉਪ ਮੁੱਖ ਮੰਤਰੀ ਉਹਨੂੰ ਉਤਾਰ ਕੇ ਮਨੀਸ਼ ਸਿਸੋਦੀਆ ਨੂੰ, ਤੇ ਉੱਥੇ ਕੋਈ ਆਪਣਾ ਜਿਹੜਾ ਐਸੀ ਭਾਈਚਾਰਾ ਉਸ 'ਚ ਲਾਵੇ, ਉਪ ਮੁੱਖ ਮੰਤਰੀ ਕਿਸੇ ਨੂੰ ਐਗਜ਼ਾਮਪਲ ਸੈੱਟ ਕਰੇ। ਤਾਂ ਐਗਜ਼ਾਮਪਲਾਂ ਆਪਣੇ ਘਰ 'ਚ ਪਹਿਲਾਂ ਸੈੱਟ ਕਰਨੀ ਚਾਹੀਦੀ, ਫਿਰ ਬਾਹਰ ਕਰਨੀ ਚਾਹੀਦੀ ਆ। ਪਰ ਕੇਜਰੀਵਾਲ ਬਾਹਰ ਐਗਜ਼ਾਮਪਲ ਅਫੈਕਟ ਕਰਨ ਦੀ ਗੱਲਾਂ ਦਾ ਕਰ ਰਿਹਾ, ਆਪਣੇ ਘਰ 'ਚੋਂ ਐਗਜ਼ਾਮਪਲ ਅਫੈਕਟ ਕਰਨ ਵਾਸਤੇ ਫੇਲ ਹੈ। ਬਿਲਕੁਲ ਬਿਲਕੁਲ ਬਿਲਕੁਲ। ਆਖਰੀ ਸਵਾਲ ਕਿ ਕੁੰਵਰ ਵਿਜੇ ਪ੍ਰਤਾਪ ਹੋਣਾ ਦੀ ਭੂਮਿਕਾ ਨੂੰ ਕਿੱਦਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਵਿੱਚ? ਜਿਵੇਂ ਮੈਂ ਪਹਿਲਾਂ ਕਿਹਾ ਕਿ ਬੇਅਦਬੀ ਮਾਮਲਿਆਂ ਨੂੰ ਲੈ ਕੇ ਕਾਫੀ ਤੰਜ ਕੱਸੇ ਜਾਂਦੇ ਨੇ, ਉਹ ਵਿਰੋਧੀਆਂ ਤੇ ਤੰਜ ਕੱਸ ਦਿੰਦੇ ਨੇ, ਵਿਰੋਧੀ ਉਹਨਾਂ ਤੇ ਤੰਜ ਕੱਸ ਦਿੰਦੇ ਨੇ। ਦੇਖੋ ਕੁੰਵਰ ਵਿਜੇ ਪ੍ਰਤਾਪ ਇੱਕ, ਜਿਹਨੂੰ ਮੈਂ ਕਹੂੰਗਾ ਇੱਕ ਨਲਾਇਕ IPS ਅਫਸਰ ਕਹੂੰਗਾ ਉਹਨੂੰ, ਤੇ ਇੱਕ ਜਿਹਨੂੰ ਕਹਿੰਦੇ ਆ ਪੋਲੀਟੀਕਲ ਡਰਾਮਾ ਉਹਨੇ ਕ੍ਰੀਏਟ ਕੀਤਾ, ਜੋ ਰਿਪੋਰਟ ਖਾਰਜ ਹੋਈ ਆ ਕੁੰਵਰ ਵਿਜੇ ਪ੍ਰਤਾਪ ਦੀ ਗਲਤੀਆਂ ਤੇ ਨਲਾਇਕੀਆਂ ਕਰਕੇ ਹੋਈ ਹੈ। ਤੇ ਉਹਨੇ ਸਿਰਫ ਆਪਣਾ ਰਾਜਨੀਤਿਕ ਹਿੱਤ ਪੂਰਨਾ ਸੀਗਾ,
ਤੇ 2 ਸਾਲ ਤੋਂ ਅਰਵਿੰਦ ਕੇਜਰੀਵਾਲ ਨੇ ਉਹਨੂੰ ਕਹਾਣੀ ਲਿਖ ਕੇ ਦੇਈ ਸੀਗੀ, ਉਹ ਕਹਾਣੀ ਘੜਦਾ ਰਿਹਾ। ਇੱਕ ਪਲਾਨਿੰਗ ਜੋ ਮੈਨੂੰ ਲੱਗਦਾ ਕਿ ਤਿਆਰ ਕੀਤੀ ਉਹਨਾਂ ਨੇ ਕਿ ਰਿਪੋਰਟ ਰੱਦ ਹੋਊਗੀ, ਰੱਦ ਹੋਣ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਦੀ ਬੱਲੇ ਬੱਲੇ ਹੋ ਜਾਊਗੀ, ਅਰਵਿੰਦ ਕੇਜਰੀਵਾਲ ਜਾ ਕੇ ਉਹਨੂੰ ਜੁਆਇਨ ਕਰਾਊਗਾ, ਕਹੂਗਾ ਜੀ ਹੁਣ ਬੇਅਦਬੀਆਂ ਦਾ ਇਨਸਾਫ ਜਿਹੜਾ ਦੇ ਸਕਦਾ ਕੁੰਵਰ ਵਿਜੇ ਪ੍ਰਤਾਪ ਤੇ ਅਰਵਿੰਦ ਕੇਜਰੀਵਾਲ ਦੇ ਸਕਦਾ। ਪਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਲੋਕਾਂ ਨੂੰ ਇਹ ਚੀਜ਼ ਦਾ ਪਤਾ ਨਹੀਂ, ਅਰਵਿੰਦ ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ ਨਾ ਤਾਂ ਉਹਦਾ ਬਹਿਬਲ ਕਲਾ ਨਾਲ ਕੋਈ ਲੈਣਾ ਦੇਣਾ ਸੀਗਾ, ਨਾ ਬਰਗਾੜੀ ਨਾਲ, ਮਤਲਬ ਨਾ ਗੁਰੂ ਸਾਹਿਬ ਦੀ ਬੇਅਦਬੀ ਨਾਲ ਕੋਈ ਲੈਣਾ ਦੇਣਾ ਸੀਗਾ, ਨਾ ਉਹਦਾ ਜਿਹੜਾ ਜਿੱਥੇ 2 ਸਿੰਘ ਸ਼ਹੀਦ ਹੋਏ ਆ ਉਹਦਾ ਕੋਈ ਲੈਣਾ ਦੇਣਾ ਸੀਗਾ। ਉਹਦੀ ਜਾਂਚ ਕਮੇਟੀ ਜਿਹੜੀ ਫਿੱਟ ਬਣੀ ਸੀ ਸਿਰਫ ਆ ਸਿਰਫ ਕੋਟਕਪੂਰਾ ਗੋਲੀ ਕਾਂਡ, ਜਿਸ ਚ ਸਾਡੇ ਸਿੰਘ ਦੇ ਪੱਟ ਤੇ ਗੋਲੀ ਲੱਗੀ ਸੀਗੀ, 4 ਸਿੰਘ ਫੱਟੜ ਹੋਏ ਸੀਗੇ, ਸਿਰਫ ਆ ਸਿਰਫ ਉਹ ਜਾਂਚ ਤੱਕ ਸੀਮਿਤ ਸੀਗਾ। ਪਰ ਬਾਰ ਬਾਰ ਉਹ ਤੁਸੀਂ ਦੇਖਿਆ ਹੋਗਾ ਮੀਡੀਆ 'ਚ ਵੀ ਬਹਿਬਲ ਕਲਾਂ ਬਰਗਾੜੀ ਜਾਣ ਕੇ ਵਿੱਚ ਜੋੜਦਾ, ਤਾਂ ਕਿ ਲੋਕਾਂ ਨੂੰ ਬੇਵਕੂਫ ਬਣਾ ਸਕੇ, ਲੋਕਾਂ ਨੂੰ ਇਸ ਮੁੱਦੇ ਤੇ ਆਪਣੀ ਸਿੰਪਥੀ ਕ੍ਰੀਏਟ ਕਰ ਸਕੇ ਔਰ ਕਹਿ ਸਕੇ ਵੀ ਅਰਵਿੰਦ ਕੇਜਰੀਵਾਲ ਔਰ ਕੁੰਵਰ ਵਿਜੇ ਪ੍ਰਤਾਪ ਦੋਹੇ ਮਾਂ ਦੇ ਪੁੱਤ ਜੰਮੇ ਜਿਹੜਾ ਇਨਸਾਫ ਦੇ, ਬਾਕੀ ਤਾਂ ਵੀ ਤੁਰੇ ਫਿਰਦੇ ਨੇ। ਇਹ ਮੈਂ ਤੁਹਾਨੂੰ ਐਗਜਾਮਪਲ ਵੀ ਦੇ ਦਿੰਦਾ, ਮੇਰੇ ਕੋਲ ਇਕੱਠਾ ਪਿਆ ਪੂਰਾ, ਜਿਹਦੇ ਵਿੱਚ ਪਟੀਸ਼ਨਰ ਜਿਹੜਾ ਜਦ ਜਿਹੜੀ ਚਲਾਨ ਰੱਦ ਹੋਇਆ ਉਹ ਪਟੀਸ਼ਨ ਨੇ ਵੀ ਕਿਹਾ ਵੀ ਸਿਰਫ ਕੋਟਕਪੂਰਾ ਗੋਲੀ ਕਾਂਡ ਜਿਹੜਾ ਹੈਗਾ ਵੀ ਉਹਦੇ ਰਿਲੇਟਡ ਹੈ ਇਹ ਚਲਾਨ, ਤੇ ਹਾਈ ਕੋਰਟ ਨੇ ਵੀ ਕਿਹਾ ਵੀ ਜਿਹੜਾ ਚਲਾਨ ਜਿਹੜਾ ਮੈਂ ਸੁਣ ਰਹੇ ਅਸੀਂ ਕੋਟਕਪੂਰਾ ਫਾਇਰਿੰਗ ਇਨਸੀਡੈਂਟ ਤੇ ਸੁਣ ਰਹੇ, ਗੋਲੀ ਕਾਂਡ ਤੇ ਸੁਣ ਰਹੇ ਹਾਂ ਕੋਟਕਪੂਰਾ ਤੇ, ਹੋਰ ਇਹਦੇ ਨਾਲ ਬਹਿਬਲ ਕਲਾਂ ਤੇ ਬਰਗਾੜੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਤੇ ਉਹਨੂੰ ਅਸੀਂ ਖਾਰਜ ਕਰਦੇ ਕਿਉਂਕਿ ਕਾਨੂੰਨੀ ਰੂਪ ਤੇ ਕਮੀਆਂ ਸੀਗੀਆਂ। ਹੁਣ ਕੁੰਵਰ ਵਿਜੇ ਪ੍ਰਤਾਪ ਕਿਵੇਂ ਨਲਾਇਕ ਅਫਸਰ ਹੈ, ਇੱਕ ਮਧੂ ਖੰਨਾ ਵਰਸਿਸ ਯੂਨੀਅਨ ਆਫ ਇੰਡੀਆ ਕੇਸ ਫਾਈਲ ਹੋਇਆ ਸੀ 2010 ਚ ਰਿਟ ਪਟੀਸ਼ਨ, ਸਿਵਲ ਰਿਟ ਪਟੀਸ਼ਨ, ਉਸ ਲੇਡੀ ਨੇ ਸਾਫ਼ ਕਿਹਾ ਸੀਗਾ ਕਿ ਜੀ ਮੇਰਾ ਸਿਵਲ ਡਿਸਪਿਊਟ 3 ਚੱਲ ਰਿਹਾ ਸੀਗਾ, ਇਹਨੂੰ ਕ੍ਰਿਮੀਨਲ ਜਾਮਾ ਪਵਾਉਣ ਦੀ ਕੋਸ਼ਿਸ਼ ਕੁੰਵਰ ਵਿਜੇ ਪ੍ਰਤਾਪ ਕਰ ਰਿਹਾ ਸੀਗਾ। ਉਸ ਚ ਕੁੰਵਰ ਵਿਜੇ ਪ੍ਰਤਾਪ ਨੂੰ ਕੇਜਰੀਵਾਲ ਨੇ ਜਿਵੇਂ ਮਜੀਠੀਆ ਸਾਹਿਬ ਤੋਂ ਲਿਖ ਕੇ ਮਾਫ਼ੀ ਮੰਗੀ ਕੋਰਟ 'ਚ, ਤਾਂ ਕੁੰਵਰ ਵਿਜੇ ਪ੍ਰਤਾਪ ਨੇ ਵੀ ਉਸ ਕੇਸ 'ਚ ਲਿਖ ਕੇ ਐਫੀਡੈਵਿਟ ਥਰੂ ਅਨਕੰਡੀਸ਼ਨਲ ਅਪੋਲੋਜੀ ਮਾਫ਼ੀ ਜਿਹੜੀ ਹੈ ਉਹ ਮਾਂ ਪੁੱਤ ਤੋਂ ਮੰਗੀ ਹੈ, ਤੇ 5,000 ਰੁਪਏ ਕੋਰਟ ਨੇ ਕਿਹਾ ਭਾਈ ਇਹਨਾਂ ਦਾ ਲੀਗਲ ਖਰਚਾ ਵੀ ਕੁੰਵਰ ਵਿਜੇ ਪ੍ਰਤਾਪ ਹੀ ਦੇਵੇਗਾ। ਸੋ ਆਪਣੇ ਆਪ ਨੂੰ ਬੜਾ ਜਿਹੜਾ ਇੰਟੈਲੀਜੈਂਟ ਕਹਿੰਦਾ ਜਿਹਨੂੰ ਸਿਵਲ ਔਰ ਕ੍ਰਿਮੀਨਲ ਦਾ ਨਹੀਂ ਪਤਾ ਅੱਡੇ ਪੁਲਿਸ ਅਫਸਰ ਨੂੰ, ਕੋਰਟ ਨੇ ਉਸ 'ਚ ਲਿਖਿਆ ਕਿ ਬਈ ਇਹ ਅਸੀਂ ਤਾਂ ਕਰਾ ਰਹੇ ਤਾਂ ਕਿ ਥੱਲੇ ਪੁਲਿਸ ਅਫਸਰਾਂ ਨੂੰ ਪਤਾ ਲੱਗੇ ਕਿ ਭਾਈ ਵੀ ਕੰਮ ਕਿਵੇਂ ਕਰਨਾ। ਹੁਣ ਜਿਹਨੂੰ ਸਿਵਲ ਕ੍ਰਿਮੀਨਲ ਦਾ ਨਹੀਂ ਪਤਾ ਉਹ ਅੱਡੀ ਵੱਡੀ ਕੋਟਕਪੂਰਾ ਕਾਂਡ ਦਾ ਚਲਾਨ ਜਿਹੜਾ ਹੈ ਉਹ ਜਿਹੜਾ ਉਹਨੇ ਉਹ ਖਾਰਜ ਹੋਣਾ, ਉਹ ਗਲਤੀ ਉਹਦੀ ਵਕੀਲਾਂ ਦੀ ਗਲਤੀ ਨਹੀਂ ਹੈ। ਇੱਕ ਮੈਂ ਹੋਰ ਕਿਡਨੀ ਕਾਂਡ ਦੀ ਵਾਰ ਵਾਰ ਅਰਵਿੰਦ ਕੇਜਰੀਵਾਲ ਨੇ ਗੱਲ ਕੀਤੀ, ਕੁੰਵਰ ਵਿਜੇ ਪ੍ਰਤਾਪ ਜੀ ਨੇ ਕਿਡਨੀ ਕਾਂਡ ਬੜਾ ਤਕੜਾ ਕਾਂਡ ਐਕਸਪੋਜ਼ ਕੀਤਾ ਅੰਮ੍ਰਿਤਸਰ 'ਚ, ਤੋ ਕੁੰਵਰ ਵਿਜੇ ਪ੍ਰਤਾਪ ਵੀ ਛਾਤੀ ਪਿੱਟ ਕੇ ਕਹਿੰਦਾ ਮੈਂ ਕਿਡਨੀ ਕਾਂਡ ਕੀਤਾ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿਡਨੀ ਕਾਂਡ 'ਚ ਵੀ 3 ਦੋਸ਼ੀਆਂ ਨੂੰ ਸੈਸ਼ਨ ਕੋਰਟ ਨੇ, 5 ਦੋਸ਼ੀਆਂ ਨੂੰ ਹਾਈ ਕੋਰਟ ਨੇ, ਸਾਰੇ ਦੇ ਸਾਰੇ ਦੋਸ਼ੀ ਬਰੀ ਆ ਉਸ 'ਤੇ। ਦੋਸ਼ੀ ਬਰੀ ਤਾਂ ਹੁੰਦੇ ਆ ਜੇ ਪੁਲਿਸ ਦੀ ਨਲੈਕੀ ਹੁੰਦੀ ਹੈ, ਜੇ ਪੁਲਿਸ ਦੀ ਜਾਂਚ 'ਚ ਕਮੀਆਂ ਹੁੰਦੀਆਂ। ਹੁਣ ਮੈਂ ਤੁਹਾਨੂੰ 2 ਇੰਸੀਡੈਂਟ ਦੱਸਦੇ ਵੀ ਕਿੰਨਾ ਕੁ ਨਲਾਇਕ ਪੁਲਿਸ ਅਫਸਰ ਹੈਗਾ ਇਹ, ਤੋ ਜਿਹੜਾ ਆਪਣੇ ਆਪ ਨੂੰ ਕਹਿ ਰਿਹਾ ਕਿ ਬੇਅਦਬੀ, ਖੈਰ ਬੇਅਦਬੀ ਤੇ ਉਹਦੇ ਨਾਲ ਬਹਿਬਲ ਕਲਾ ਨਾਮ ਤੇ ਕੋਈ ਲੈਣਾ ਦੇਣਾ ਹੀ ਨਹੀਂ, ਇੱਕ ਇੱਕ ਸਿੰਪਲ ਪੁਲਿਸ ਫਾਇਰਿੰਗ ਕੇਸ ਨੂੰ ਵੀ ਇਹ ਸਿਰੇ ਨਹੀਂ ਚੜਾ ਸਕਿਆ। ਇੰਨਾ ਕੁ ਨਲਾਇਕ ਅਫਸਰ ਹੈ ਜਿਹੜਾ ਕਹਿੰਦਾ ਇਨਸਾਫ਼ ਮੈਂ ਦਊਂਗਾ, ਇਹ ਸਾਰਾ ਰਾਜਨੀਤਿਕ ਪ੍ਰੋਪੋਗੈਂਡਾ, ਗਿਣੀ ਮਿੱਥੀ ਸਾਜਿਸ਼ ਦੇ ਤਹਿਤ ਅਰਵਿੰਦ ਕੇਜਰੀਵਾਲ ਦੇ ਲਿਖੀ ਕਹਾਣੀ ਪਰ ਚੱਲਦੇ ਕੁੰਵਰ ਵਿਜੇ ਪ੍ਰਤਾਪ ਨੇ ਇਹ ਸਾਰਾ ਡਰਾਮਾ ਕੀਤਾ। ਆਖਿਰ ਚ ਲੈ ਕੇ ਉਹਨੂੰ ਪਤਾ ਸੀ ਚਲਾਨ ਖਾਰਜ ਹੋਣਾ, ਇੱਕ ਸਕ੍ਰਿਪਟ ਲਿਖੀ ਹੋਈ ਸੀਗੀ ਵੀ ਚਲਾਨ ਖਾਰਜ ਹੋਊਗਾ, ਮੈਂ ਅਸਤੀਫਾ ਦਊਂਗਾ, ਅਰਵਿੰਦ ਕੇਜਰੀਵਾਲ ਆ ਕੇ ਮੈਨੂੰ ਜੁਆਇਨ ਕਰਾਊਗਾ, ਕਹੂਗਾ ਜੀ ਤੇ ਬੜਾ ਮਹਾਨ ਬੰਦਾ ਕੋਈ ਨਹੀਂ ਹੈ, ਇਹੀ ਹੈ ਜਿਹੜਾ ਪੰਜਾਬੀ ਨੂੰ ਇਨਸਾਫ਼ ਦੇ ਸਕਦਾ। ਤੋ ਸਾਰਾ ਦਾ ਸਾਰਾ ਇੱਕ ਰਾਜਨੀਤਿਕ ਡਰਾਮਾ ਸੀਗਾ ਜਿਹੜਾ ਕਿ ਹਾਈ ਕੋਰਟ ਨੇ ਆਪਣੀ ਜਜਮੈਂਟ 'ਚ ਲਿਖਿਆ। ਅੱਛਾ ਜਾਂਦੇ ਜਾਂਦੇ ਇੱਕ ਹੋਰ ਸਵਾਲ ਕਿ ਸਿਆਸਤ ਦੇ ਵਿੱਚ ਕੁਝ ਵੀ ਸਥਾਈ ਤਾਂ ਹੁੰਦਾ ਨਹੀਂ, ਕਿਸੇ ਨੂੰ ਪਤਾ ਨਹੀਂ ਸੀ ਕਿ ਚੰਨੀ ਸਾਹਿਬ ਮੁੱਖ ਮੰਤਰੀ ਬਦਲਣਗੇ ਤੇ ਏਡਾ ਸਮੀਕਰਨ ਬਦਲ ਜਾਣਗੇ ਕਿ ਬੀਜੇਪੀ ਵੀ ਹੈਰਾਨ ਤੇ ਅਕਾਲੀ ਬਸਪਾ ਗੱਠਜੋੜ ਜਿਹੜਾ ਉਹ ਵੀ ਹੈਰਾਨ, ਕਾਂਗਰਸ ਖੁਦ ਵੀ ਹੈਰਾਨ ਹੁੰਦੀ ਹੋਣੀ ਕਿ ਜਿਹੜਾ ਫੈਸਲਾ ਅਸੀਂ ਲਿਆ ਇਹਦੇ ਨਾਲ ਲੋਕਾਂ ਦੇ ਵਿੱਚ ਪ੍ਰਭਾਵ ਕਿੱਡਾ ਵੱਡਾ। ਆਮ ਆਦਮੀ ਪਾਰਟੀ ਨੂੰ ਵੀ ਕਿਸੇ ਨਾ ਕਿਸੇ ਪੱਧਰ ਦੇ ਉੱਤੇ ਝਟਕਾ ਜ਼ਰੂਰ ਲੱਗਿਆ ਹੋਣਾ, ਪਰ ਕੀ ਲੱਗਦਾ ਕਿ ਜਿਵੇਂ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾ ਲੈਣੀ ਹੈ ਜਾਂ ਸਿਰਫ ਬਣੀ ਪਈ ਹੈ, ਸਮਝ ਲਓ ਕਿ ਬਸ ਇਲੈਕਸ਼ਨ ਦੀ ਡੇਟ ਅਨਾਊਂਸ ਹੈ ਜਿਵੇਂ ਪਿਛਲੀ ਵਾਰ ਕਹਿੰਦੇ ਸੀ, ਕੋਈ ਸੰਭਾਵਨਾ ਇਹੋ ਜਿਹੀ ਮਾੜੀ ਮੋਟੀ ਜਿਹਦੇ ਨਾਲ ਆਮ ਆਦਮੀ ਪਾਰਟੀ ਨੂੰ ਕੁਝ ਸੀਟਾਂ ਦੀ ਸੰਭਾਵਨਾ ਲਾ ਲਈਏ ਕਿ 20 ਜਾਂ 30 ਜਾਂ 50 ਮਿਲ ਸਕਦੀਆਂ ਨੇ? ਦੇਖੋ ਆਮ ਆਦਮੀ ਪਾਰਟੀ ਦਾ ਆਧਾਰ ਮਾਝੇ 'ਚ ਤਾਂ ਖਤਮ ਹੈ, ਦੁਆਬੇ 'ਚ ਵੀ ਖਤਮ, ਤੇ ਉਹ ਤੋਂ ਬਾਅਦ ਮਾਲਵਾ ਜਿਹੜਾ ਹੈਗਾ, ਮਾਲਵੇ 'ਚ ਆਪਾਂ ਇਕੱਲੀ ਸਿਰਫ ਬਠਿੰਡਾ ਤੇ ਸੰਗਰੂਰ ਦੀ ਗੱਲ ਲਾ ਲਈਏ, ਤੇ ਉੱਥੇ ਜੇ ਭਗਵੰਤ ਮਾਨ ਸਾਹਿਬ ਨਾਰਾਜ਼ ਰਹਿੰਦੇ ਨੇ ਜਾਂ ਪਾਰਟੀ 'ਚ ਮੈਨੂੰ ਖਬਰਾਂ ਵੀ ਆਈਆਂ ਸ਼ਾਇਦ 1-1.5 ਮਹੀਨੇ ਪਾਰਟੀ ਛੱਡਣ ਨੂੰ ਤਿਆਰ ਨੇ ਉਹ, ਜੇ ਪਾਰਟੀ ਛੱਡ ਦਿੰਦੇ 18 ਸੀਟਾਂ ਤਾਂ ਇਹਨਾਂ ਦੀ ਖਤਮ ਹੋ ਗਈਆਂ ਉਹ, ਫਿਰ ਤੁਸੀਂ ਆ ਜਾਓ ਅਨੰਦਪੁਰ ਸਾਹਿਬ ਤੋਂ ਲੈ ਕੇ ਪਟਿਆਲਾ ਲੋਕ ਸਭਾ ਹਲਕਾ, ਪਟਿਆਲਾ ਲੋਕ ਸਭਾ ਹਲਕਾ 'ਚ ਗਾਂਧੀ ਸਾਹਿਬ ਦੇ ਪ੍ਰਭਾਵ ਹੈਗਾ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਖਿਲਾਫ਼ ਚੱਲਦੇ ਨੇ। ਉਹ ਤੋਂ ਬਾਅਦ ਅਨੰਦਪੁਰ ਸਾਹਿਬ ਹਲਕਾ ਲੈ ਲਓ, ਅਨੰਦਪੁਰ ਸਾਹਿਬ ਹਲਕਾ 'ਚ ਮਤਲਬ ਜੇ ਆਪਾਂ ਇਹ 18 ਸੀਟਾਂ ਦੀ ਅਸੈਸਮੈਂਟ ਵੀ ਕਰੀਏ, ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇੱਕ ਸੀਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਜਿੱਤਣ ਦੀ ਸਥਿਤੀ 'ਚ ਹੈਗੀ ਹੈ। ਕਿਉਂ? ਕਿਉਂਕਿ
ਜਿਹੜੀਆਂ ਪਹਿਲਾਂ 20 ਸੀਟਾਂ ਦੇ ਗਈ ਸੀ ਉਹ ਵੀ ਪੂਰੀਆਂ ਕਰ ਸਕੋ, ਕਿਉਂਕਿ ਤਕਰੀਬਨ ਹਰਪਾਲ ਚੀਮਾ ਦੀ ਵੀ ਜੋ ਮੇਰੇ ਕੋਲ ਰਿਪੋਰਟ ਹੈਗੀ ਉਹ ਵੀ ਹੈਗੀ ਆ ਕਿ ਸ਼ਾਇਦ ਹਰਪਾਲ ਚੀਮਾ ਵੀ ਆਪਣਾ ਏਰੀਆ ਦਿੜਵਾ ਬਦਲ ਕੇ ਮਹਿਲ ਕਲਾ ਤੋਂ ਇਲੈਕਸ਼ਨ ਲੜ ਸਕਦੇ ਹੈ, ਕਿਉਂਕਿ ਹਰਪਾਲ ਚੀਮਾ ਵੀ ਆਪਣੇ ਆਪਣੇ ਇਲੈਕਸ਼ਨ 'ਚ ਉੱਥੇ ਜਿੜਵੇ ਤੋਂ ਹਾਰਨ ਦੀ ਸਥਿਤੀ 'ਚ ਨੇ, ਇਸ ਟਾਈਮ ਹਾਰ ਰਹੇ ਨੇ ਜੋ ਪਾਰਟੀ ਦੇ ਸਰਵੇ ਤੋਂ ਲੈ ਕੇ ਹੋਰ ਜਿਹੜੇ ਪਬਲਿਕ ਸਰਵੇ ਵੀ ਕਹਿ ਰਹੇ ਨੇ। ਸੋ ਜਦ ਜਿਸ ਤਰ੍ਹਾਂ LOP ਜਿਹਨੂੰ ਬੜਾ ਜ਼ੋਰ ਸ਼ੋਰ ਨਾਲ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਜਦ ਉਹ ਆਪਣੀ ਸੀਟ ਹਾਰ ਰਿਹਾ ਤਾਂ ਹੋਰ ਤੁਸੀਂ ਜਿੱਤਣ ਦੀ ਉਮੀਦ ਕਿਹੜੀ ਕਰ ਸਕੋਗੇ। ਈਵਨ ਕਿ ਕੁੰਵਰ ਵਿਜੇ ਪ੍ਰਤਾਪ ਦੀ ਵੀ ਉੱਥੇ ਅਨਿਲ ਜੋਸ਼ੀ ਨਾਲ ਲੜਾਈ ਆ ਉੱਥੇ ਜਿਹੜੀ ਹੈ, ਤੇ ਅਨਿਲ ਜੋਸ਼ੀ ਕੈਸਾ ਦਿੱਗਜ ਲੀਡਰ ਹੈ ਕਿ ਕੁੰਵਰ ਵਿਜੇ ਪ੍ਰਤਾਪ ਜਿੰਨਾ ਮਰਜ਼ੀ ਪੁੱਠਾ ਸਿੱਧਾ ਹੋ ਜੇ, ਮੈਂ ਕਹਿੰਦਾ ਜਮਾਨਤ ਵੀ ਕੁੰਵਰ ਵਿਜੇ ਪ੍ਰਤਾਪ ਜੀ ਤੇ ਬਚ ਗਈ ਤਾਂ ਬਹੁਤ ਵੱਡੀ ਪ੍ਰਾਪਤੀ ਹੋਊਗੀ ਆਮ ਆਦਮੀ ਪਾਰਟੀ ਵਾਸਤੇ। ਸ਼ੁਕਰੀਆ ਵਾਲੀਆ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।